مومنین 13 اکتوبر کھوڑی رسول پور نصب پیرو شاہ سالانہ مجلس ادا ہو رہی ہے جس طرح سید اقبال حسین شاہ صاحب بجاڑ والا علامہ علی رضا زیدی صاحب گجرا والا قاری یاسین قادری صاحب اور ذاکر ملک الیاس رضا صاحب گریرا ایک خطاب فرمان کا جیت 13 اکتوبر کھوڑی رسول پور نصب پیرو شاہ ہم جناب کے سامنے سید الزاکرین بابا پیر سید مختار حسین شاہ صاحب افغان انہوں نے فوراً بعد بیر المصائب جناب شفقت عباس گوندر صاحب منڈی بہاول دین انہوں نے بعد حیدر عباس نقوی کاظم کاظم مختار کھوکر صاحب وہ خطاب فرمان دے سلوات باواز بلند پڑھو پاکن زاد بانی مجلس دے مرحومین دے ایصال ثوابت ایک صرف فاتحہ بسم اللہ الرحمن الرحیم الحمدللہ رب العالمین الرحمن الرحیم مالک یوم الدین ایاک نعبد و ایاک نستعین اہدنا الصراط المستقیم صراط الذین انعمت علیہم غیر المغضوب علیہم ولا الضالین بے نیاز اللہ اس کلام دا ثواب بانیان مجلس دے مرحومین دے نام اعمال وچ درج فرما جتنے موالی حاضر مجلس ہیں دلی حاجات شری مولا قبول فرما امام حسین علیہ السلام دی مجلس پاک وچ بندہ بیٹھا ہووے بیمار ہووے مولا شفائے کامل عطا فرما لجپال حسین بادشاہ دی مجلس چ ہووے بے اولاد ہووے مولا اسنو اولاد نرینہ عطا فرما سرکار دی مجلس چ ہووے دل چ حاجت رکھدا ہووے او وقت آوے میں مولا دی زیارت کراں مالک کو دی دعا قبول فرما میرے اللہ انہاں تک نہ اٹھائیں جنہاں تک تیرا ولی علی ناراضی ہو جائے اعوذ باللہ من الشیطان الرجیم بسم اللہ الرحمن الرحیم صلوات سارے پڑھو سرکار دی خلد بری کا راستہ سیدھا حسین ہے شاباش زندگیاں ہون زندگیاں ہون خلد بری کا راستہ سیدھا حسین ہے اللہ نبی حسن کا قصیدہ حسین مجھ کو پاک محمد کی ہے قسم اللہ کے ہر نبی کا عقیدہ حسین سارے بندے بولے اولے کچھ شامل نہیں ہوئے جڑے شامل نہیں انہوں نے نال ملانا چاہنا ذرے ذرے وچوں علی علی دی آواز آوے سطر میں اگلی پڑھنا چاہنا عرض کر رہا جنت سے مہکدار ہے گلشن حسین کا شاباش زندگیاں ہمن زندگیاں اور سخی تو رنگ لاون سطر اگلی ذرا وڈی ہے تھوڑے دل بلند کرنے جنت سے مہکدار ہے گلشن حسین کا جس میں جہاں سمائے ہے دامن حسین کا دیکھو خود رسول کی اپنی نماز سے مسجد میں کھیلتا رہا بچپن حسین ساڈے دل وچ چھویں سرکار کو ایک بندہ آیا سلام کر کے آدھے مولا جے سویر دا ہے تے شام دا نہیں شام دا ہے تے سویر دا نہیں بڑا ہی غریب ہاں سرکار آکھیا بہتا غریب ہیں مولا بڑا ہی غریب ہاں سرکار آکھیا میری انگلوں دے درمیان ویخ ویکھے تے بہت بڑا خزانہ اتنا بڑا خزانہ سرکار آدھنے جے لب جے تے پھر دیکھ آدھے مولا اے خزانہ اتنا بڑا میری نسلاں کول وی نہیں مکدا سرکار نے تینوں ایک شے دینی پوے دی مولا وہ کیڑی شے سرکار کہ ایک شے دینی پوے دی تے خزانہ لب جائے گا مولا وہ کیڑی ہے سرکار آخیا ساڈی محبت
ਉਸ ਆਖਿਆ ਅੱਜ ਦਾ ਕਰੋੜ ਖਜ਼ਾਨਾ ਵੀ ਹੋਵੇ ਮੈਂ ਵੇਖਦਾ ਵੀ ਨਹੀਂ। ਸਰਕਾਰ ਕਿਹਾ ਤੂੰ ਆਨੇ ਮੈਂ ਗਰੀਬ ਹਾਂ, ਤੇਰੇ ਜਿਹੜਾ ਤੇ ਅਮੀਰ ਕੋਈ ਜਿਹਦੀ ਏਡੇ ਵੱਡੇ ਖਜ਼ਾਨੇ 'ਤੇ ਤੱਕ ਨਹੀਂ ਪਾਉਂਦੀ, ਤੇਰੇ ਵੱਡਾ ਤੇ ਗਰੀਬ ਹੀ ਕੋਈ। ਸਾਡੇ ਕੋਲ ਬੜੀ ਦੌਲਤ ਹੈ, ਜਿਤਨੇ ਮਵਾਲੀ ਬੈਠੇ ਹੋ ਬਹੁਤ ਬੜੀ ਦੌਲਤ ਦੇ ਮਾਲਕ ਹਾਂ। ਮੈਨੂੰ ਇੱਕ ਬੰਦੇ ਖਤ ਲਿਖਿਆ ਸਾਹੀਵਾਲ ਤੋਂ ਸੰਨ 1987 'ਚ, ਉਸ ਆਖਿਆ ਜੀ ਮਜਲਿਸ ਪੜ੍ਹ ਦਿਓ, ਮੈਂ ਪੜ੍ਹ ਦੇਣਾ ਥੱਲੇ। ਉਹਨੇ ਲਿਖਿਆ ਮੈਂ ਰਾਈਸ ਹਾਂ, ਰਾਈਸ। ਮੈਂ ਪੁੱਛਿਆ ਭਾਈ ਜੀ ਤੁਹਾਡੇ ਕੋਲ ਕਿੰਨਾ ਰਕਬਾ ਜਿਹੜਾ ਤੁਸੀਂ ਲਿਖਿਆ ਰਾਈਸ ਹਾਂ? ਉਹਨੇ ਆਖਿਆ ਜੀ ਮੇਰੇ ਕੋਲ 3000 ਏਕੜ, 3000 ਏਕੜ ਯਾਨੀ 3000 ਕਿੱਲਾ, ਕੋਈ ਤਕਰੀਬਨ 12 ਮੁਰੱਬੇ ਬਣਦੇ ਨੇ ਤਕਰੀਬਨ। ਮੈਂ ਕਿਹਾ ਗੱਲ ਸੁਣ ਮੁਹੰਮਦ ਹਸਨ ਸ਼ਾਹ ਨੂੰ, ਮੈਂ ਪੁੱਛਿਆ ਰੱਤੇ ਵਾਲੇ ਨੂੰ, ਮੈਂ ਕਿਹਾ ਸ਼ਾਹ ਜੀ ਕਿੰਨਾ ਰਕਬਾ ਤੁਹਾਡਾ? ਉਹਨੇ ਆਖਿਆ 2200 ਮੁਰੱਬਾ। ਮੈਂ ਕਿਹਾ 2200 ਮੁਰੱਬਾ, ਕਿੱਥੇ 7-8 ਮੁਰੱਬੇ, ਕਿੱਥੇ 2200? ਅਤੇ ਮੈਂ ਉਹਨੂੰ ਆਖਿਆ ਸ਼ਾਹ ਜੀ ਤੁਸੀਂ ਰਾਈਸ ਨਹੀਂ ਲਿਖਦੇ? ਉਹਨੇ ਆਖਿਆ ਮੁਖਤਾਰ ਸ਼ਾਹ ਕਾਇਨਾਤ ਵਿੱਚ ਅਗਰ ਰਾਈਸੇ ਆਜ਼ਮ ਹੈ ਤਾਂ ਉਹਦਾ ਨਾਂ ਹੁਸੈਨ ਹੈ। ਤਾਂ ਲਫ਼ਜ਼ ਦੌਲਤ ਤੋਂ ਕਸੀਦਾ ਸ਼ੁਰੂ ਕਰ ਰਿਹਾ, ਲੁਤਫ ਲੈਣੇ, ਤਬਲੀਗ ਵੀ ਹੈ, ਕਸੀਦਾ ਵੀ ਹੈ, ਫਜ਼ੀਲਤ ਵੀ ਹੈ। ਬਹੁਤ ਪਿਆਰੇ ਸਰਕਾਰ ਦੇ ਮਵਾਲੀ ਤਸ਼ਰੀਫ ਫਰਮਾਓ, ਇੱਕ ਇੱਕ ਲਫ਼ਜ਼ ਜੰਨਤ ਦੇ ਮੋਤੀਆਂ ਨਾਲ ਤੋਲਣ ਵਾਲਾ ਤੁਹਾਡੀ ਨਜ਼ਰ ਕਰਨਾ ਚਾਹੁੰਦਾ। ਲਫ਼ਜ਼ ਦੌਲਤ ਤੋਂ ਸ਼ੁਰੂ ਕਰ ਰਿਹਾ ਅਤੇ ਦੌਲਤ ਦੇ ਨਾਲ ਇੱਕ ਲਫ਼ਜ਼ ਹੈ ਜਿਹਦਾ ਸਵਾਦ ਹੀ ਬੜਾ ਹੈ। ਦੌਲਤ ਫਿਰ ਵੇਖਣਾ ਹੈ ਕਿਤਨੀ ਕੁ ਹੈ। ਗੌਰ ਸਿੰਘ ਸਾਰੇ ਮਿਲ ਕੇ ਇੱਕ ਹੈਦਰੀ ਹੋਣ ਪੰਜ ਤਨ ਕੀ ਵਿਲਾ ਮੇਰੇ ਦਾਮਨ ਮੈਂ, ਰਦੀਫ ਕਿਬਲਾ ਮੇਰੇ ਦਾਮਨ ਮੈਂ, ਅਰਸ਼ ਸ਼ਾਹ ਜੀ ਮੇਰੇ ਦਾਮਨ ਮੈਂ ਹੈ। ਕਿਤਾਬ ਦਾ ਨਾਂ ਹੈ ਖਤੀਬੇ ਆਲੇ ਮੁਹੰਮਦ ਅਲਾਮਾ ਰਸਨ ਜ਼ੈਦੀ ਸਾਹਿਬ ਦੀ ਲਿਖੀ ਹੋਈ, ਦਰਜਾਤ ਬੁਲੰਦ ਹੋਣ ਲਾਮਾ ਸਾਹਿਬ ਦੇ। ਉਹਨਾਂ ਆਖਿਆ ਯਾਓ ਮੇ ਦੀਨ ਨੂੰ ਇੰਜ ਹੋ ਸੀ ਇੱਕ ਟੋਲੇ ਜਿਨ੍ਹਾਂ ਦੇ ਮੱਥਿਆਂ 'ਤੇ ਪੱਟੀਆਂ, ਪੱਟੀ 'ਤੇ ਲਿਖਿਆ ਯਾ ਹੁਸੈਨ। ਫਰਿਸ਼ਤੇ ਅੱਗੇ ਹੋ ਕੇ ਆਦਨੇ ਜ਼ਰਾ ਰੁਕ ਜਾਓ ਸਲਾਮ ਕਰ ਲੈਣੇ, ਦੇਖ ਕੇ ਆਦਨੇ ਐਡੀ ਸੋਹਣੀ ਲਿਖਾਈ ਕਿਹਦੇ ਕੋਲ ਲਿਖਾਈ 'ਚ, ਇਹ ਕਿੰਨੇ ਲਿਖਿਆ ਸਵਾਦ ਲੈਣਾ ਮੇਰੇ ਦਾਮਨ ਮੈਂ ਹੈ। ਕਿਹਦੇ ਤਮੰਨਾ ਜੁਮਲਾ ਆਖਣਾ ਚਾਹੁੰਦਾ, ਬੁਲੰਦ ਆਵਾਜ਼ ਨਾਲ ਉਸੇ ਮੋਮਨ ਮਵਾਲੀ ਦੇ ਕਿਆ ਦੇਣੇ ਕਿਬਲਾ ਰਮ ਕੇ ਲਿਖਾਈ ਹੈ, ਰਮ ਕੇ ਲਿਖਾਈ ਹੈ, ਬਿਸਮਿਲਾ ਹੈਦਰ ਸ਼ਾਹ ਬਾਦਸ਼ਾਹ ਜ਼ਿੰਦਗੀਆਂ ਹੋਵਨ, ਅੱਲਾਹ ਅਲੀ ਅਲੀ ਅਲੀ
ਬਿਸਮਿਲਾ ਕਰਾਂ ਜ਼ਿੰਦਗੀਆਂ ਹੋਣ ਸੈਯਦਾਦਾ ਜ਼ਿੰਦਗੀ ਦਰਾਜ਼ ਹੋਵੇ ਮੌਲਾ ਜ਼ਿੰਦਗੀ ਦਰਾਜ਼ ਫਰਮਾਇਆ ਅਤੇ ਜ਼ੁਬਾਨ 'ਚ ਮੌਲਾ ਹੋਰ ਤਸੀਰ ਅਤਾ ਇਲਮ 'ਚ ਇਜ਼ਾਫਾ ਪਹਿਲਾ ਜ਼ਿਲ੍ਹੇ ਗੁਜਰਾਤ ਦਾ ਬੰਦਾ ਹੈ ਜਿਹੜਾ ਇਲਮੇ ਜ਼ਫਰ ਵਿੱਚ ਤਕਰੀਰ ਕਰ ਜ਼ਫਰ 'ਚ ਕਿਉਂ ਜੀ ਜ਼ਿੰਦਗੀ ਦਰਾਜ਼ ਹੋਵੇ ਮੇਰੇ ਦਾਮਨ ਮੈਂ ਹੈ ਤਾਂ ਸਕੀਨ ਸ਼ਾਹ ਜੀ ਲੁਤਫ ਲੈਣਾ ਮੇਰੇ ਦਾਮਨ ਮੈਂ ਹੈ ਸ਼ੇਰ ਜੰਗੇ ਸਫੀਨ ਹੈਦਰ ਸ਼ਾਹ ਜੀ ਇਹ ਉਹ ਜੰਗ ਹੈ ਜਿਹਦੇ ਵਿੱਚ ਤੇਰਾ ਮੁਰਸ਼ਦ ਅੱਬਾਸ ਲੜਿਆ ਹੈ ਮੇਰੇ ਬੱਚੇ ਵੀ ਬੈਠੇ ਹੋ ਭਰਾ ਵੀ ਬੈਠੇ ਹੋ ਬਜ਼ੁਰਗ ਵੀ ਬੈਠੇ ਹੋ ਜੇ ਦੱਸਾਂ ਕਿਬਲਾ ਅਤੇ ਫਿਰ ਜ਼ਿੰਦਗੀ ਅੱਬਾਸ ਦੀ ਉਸ ਵੇਲੇ 11 ਸਾਲ ਦੀ ਹੈ ਜਿਹੜਾ ਮੁਕਾਬਲੇ 'ਤੇ ਕਾਫਰ ਆਈ ਡੇ ਕਹਿੰਦਾ ਯਾ ਅਲੀ ਤੁਸੀਂ ਆਪਣੇ ਪੁੱਤਰ ਟੋਰੋ ਮੈਂ ਆਪਣੇ ਟੋਰਨਾ ਸਰਕਾਰ ਆਦਨੇ ਭਾਵੇਂ ਕਾਫਰ ਹੈ ਗੱਲ ਚੰਗੀ ਕੀਤੀ ਆ ਠੀਕ ਹੈ ਤੂੰ ਆਪਣੇ ਟੋਰ ਮੈਂ ਆਪਣੇ ਟੋਰਨਾ ਮਾਲਕ ਕੁਸ਼ਤਰ ਡੇ ਕਹਿੰਦਾ ਮੌਲਾ ਹਸਨ ਨੂੰ ਟੋਰੋ ਹੁਸੈਨ ਟੋਰੋ ਸਰਕਾਰ ਆਦਨੇ ਮਾਲਕ ਕੁਸ਼ਤਰ ਕੁਰਾਨ ਨਹੀਂ ਪੜਿਆ ਬਣਾ ਨਾ ਬਣਾ ਕੌਮ ਹਸਨ ਹੁਸੈਨ ਮੁਹੰਮਦ ਦੇ ਪੁੱਤਰ ਮੈਂ ਆਪਣਾ ਟੋਰਨਾ ਅੱਬਾਸ ਸਲਾਮ ਕਰਕੇ ਦੇ ਮੌਲਾ ਆਜ਼ਾਦ ਸਰਕਾਰ ਆਦਨੇ ਗਾ ਦੀ ਇੰਝ ਨਹੀਂ ਮੇਰੇ ਨੇੜੇ ਆ ਮੇਰਾ ਲਿਬਾਸ ਤੂੰ ਪਾ ਤੇਰਾ ਮੈਂ ਪਾਵਾਂ ਮੈਂ ਤੂੰ ਹੋ ਜਾ ਤੂੰ ਮੈਂ ਹੋ ਜਾ ਸਰਕਾਰ ਲੜਨਾ ਜੰਗ ਜੇ ਮੈਦਾਨ 'ਚ ਜਾਣਾ ਲੜਨ ਵਾਸਤੇ ਲਿਬਾਸ ਦੀ ਤਬਦੀਲੀ ਦਾ ਕਿਆ ਮਕਸਦ ਸਰਕਾਰ ਆਵਾਜ਼ ਦੇ ਕਹਿੰਦੇ ਨੇ ਜਿਹੜਾ ਸਵਾਲ ਤੂੰ ਮੇਰੇ 'ਤੇ ਕੀਤਾ ਇਹ ਹੀ ਸਵਾਲ ਅੱਬਾਸ ਹਿਜਰਤ ਦੀ ਰਾਤ ਮੈਂ ਆਪਣੇ ਮੌਲਾ 'ਤੇ ਕੀਤਾ ਜੇ ਤੂੰ ਮੇਰੇ ਮੌਲਾ ਨੇ ਆਖਿਆ ਮੇਰੇ ਬਿਸਤਰ 'ਤੇ ਸਮਝਾ ਹਿਜਰਤ ਦੀ ਰਾਤ ਮੈਂ ਸਮਣ ਲਗਾ ਸਰਕਾਰ ਆਦਨੇ ਰੁਕ ਜਾ ਯਾ ਅਲੀ ਅੱਜ ਮੇਰਾ ਦਿਲ ਹੈ ਤੂੰ ਮੁਹੰਮਦ ਹੋ ਜਾ ਮੈਂ ਅਲੀ ਹੋ ਜਾ ਸੁਭਾਨ ਸੁਭਾਨ ਸਰਕਾਰ ਆਵਾਜ਼ ਦੇ ਕਹਿੰਦੇ ਮੁਹੰਮਦ ਦਾ ਲਿਬਾਸ ਮੈਂ ਪਾਇਆ ਅਤੇ ਮੇਰਾ ਲਿਬਾਸ ਮੁਹੰਮਦ ਪਾਇਆ ਅਗਲਾ ਲਫ਼ਜ਼ ਸੋਹਣਾ ਸਰਕਾਰ ਆਖਿਆ ਮੇਰਾ ਲਿਬਾਸ ਮੁਹੰਮਦ ਪਾਇਆ ਮੁਹੰਮਦ ਦਾ ਮੈਂ ਪਾਇਆ ਅਤੇ ਫਿੱਟ ਆਇਆ ਜੇ ਇਹਦੇ ਵਿੱਚ ਥੋੜ੍ਹਾ ਜਿਹਾ ਅਦਬ ਪੇਸ਼ ਕਰਾਂ ਤਾਂ ਚਾਹੁੰਦਾ ਐਵਾਂ ਜਿਹੜੇ ਬੰਦੇ ਵਿੱਚ ਇਹ ਸ਼ਾਮਿਲ ਨਹੀਂ ਸ਼ਾਮਿਲ ਹੋਣ ਇੰਝ ਕਿਉਂ ਨਾ ਆਖਾਂ ਨਬੂਵਤ ਦਾ ਲਿਬਾਸ ਇਮਾਮਤ ਨੂੰ ਪੂਰਾ ਇਮਾਮਤ ਦਾ ਲਿਬਾਸ ਨਬੂਵਤ ਨੂੰ ਪੂਰਾ ਉਸ ਵੇਲੇ ਸਰਕਾਰ ਅੱਬਾਸ ਦੇ ਪਾਸੇ ਦੇਖ ਕੇ ਅਲੀ ਸਰਕਾਰ ਆਵਾਜ਼ ਦੇ ਕੇ ਕਹਿੰਦੇ ਨੇ ਅੱਬਾਸ ਰਾਤ ਦੀ ਤਰੀਕੀ ਵਿੱਚ ਮੇਰੇ ਮੌਲਾ ਨੇ ਮੈਨੂੰ ਆਪਣੀ ਸ਼ਬੀ ਬਣਾ ਕੇ ਸੁਲਾਇਆ ਲੇਕਿਨ ਚਿੱਟੇ ਦਿਨ ਮੈਂ ਤੈਨੂੰ ਆਪਣੀ ਸ਼ਬੀ ਬਣਾ ਕੇ ਮੈਦਾਨ 'ਚ ਟੋਰਨਾ ਚਾਹਨਾ ਸਰਕਾਰ ਅੱਬਾਸ ਪੈਰ ਚੁੰਮ ਕੇ ਤਸੱਲੀ ਦਿੱਤੀ ਮੇਰੇ ਦਾਮਨ ਮੈਂ ਹੈ ਲੁਤਫ ਲੈਣਾ ਮੇਰੇ ਦਾਮਨ ਹੈ ਸਰਕਾਰ ਅੱਬਾਸ ਆਵਾਜ਼ ਦੇ ਕਹਿੰਦੇ ਨੇ ਕਿਬਲਾ ਲਓ ਜੀ ਕਮਾਲ ਦੇ ਲੋਕ ਹੋ ਜ਼ਿੰਦਗੀਆਂ ਦਰਾਜ਼ ਖੋਵਣ ਮੈਂਬਰ ਸੋਹਣਾ ਹੈ ਸਾਊਂਡ ਕਮਾਲ ਦਾ ਹੈ ਔਰ ਆਪਰੇਟਰ ਵੀ ਕਿਆ ਬਾਤ ਹੈ ਅਤੇ ਨਕੀਬੇ ਮੈਂਬਰ ਮੇਰਾ ਪੁੱਤਰ ਤਸਕੀਨ ਵਾਸ ਜ਼ਿੰਦਗੀਆਂ ਦਰਾਜ਼ ਖੋਵਣ ਸਖੀ ਰੰਗ ਲਾਵਣ ਕਿੱਡਾ ਸੋਹਣਾ ਮਜਮਾ ਹੈ ਜਿਹਦੇ ਵਿੱਚ ਹੈਦਰ ਸ਼ਾਹ ਬਾਦਸ਼ਾਹ ਵੀ ਮੌਜੂਦ ਹੈ ਤੁਹਾਡੇ ਸੋਹਣੇ ਮਜਮੇ ਵਿੱਚ ਇੱਕ ਦੋ ਗੱਲ ਹੋਰ ਕਰ ਲਾਂ ਇੱਕ ਦੋ ਗੱਲ ਐਵੇਂ ਦੋ ਤਿੰਨ ਮਿੰਟਾਂ 'ਚ ਕਰਕੇ ਫਿਰ ਮੈਂ ਜ਼ਿਕਰੇ ਮਸਾਇਬ ਪੜ੍ਹਨਾ ਚਾਹੁੰਦਾ ਇੱਕ ਦੋ ਗੱਲ ਸਾਈ ਜਲਦੀ ਜਲਦੀ ਸਾਰੇ ਮਿਲ ਕੇ ਇੱਕ ਹੈਦਰੀ
ਸਜਦਾ ਨੂੰ ਝੁਕਣਾ ਵਕਾਰ ਦੀਆਂ ਗੱਲਾਂ, ਸਜਦਾ ਨੂੰ ਝੁਕਣਾ ਵਕਾਰ ਦੀਆਂ ਗੱਲਾਂ। ਬੰਦਾ ਇੱਕ ਉੱਠਿਆ, ਉਹਨੇ ਆਖਿਆ ਮੁਖਤਾਰ ਸ਼ਾਹ ਜੀ ਇਹ ਗੱਲ ਤਾਂ ਦੱਸੋ ਵੀ ਆਉਂਦੇ ਹੋ ਸਜਦਾ ਨੂੰ ਝੁਕਣਾ, ਜਿਨ੍ਹਾਂ ਨੂੰ ਝੁਕਣਾ ਉਹਨਾਂ ਦੀਆਂ ਗੱਲਾਂ ਕਿਹੜੇ ਕਿਤਾਬ 'ਚ ਵੀ ਆਈਆਂ? ਮੈਂ ਕਿਹਾ ਬਈ ਇਬਨੇ ਮਾਜਾ ਸੁਣਾਵਾਂ? ਉਹਨੇ ਆਖਿਆ ਨਹੀਂ, ਸਹੀ ਬੁਖਾਰੀ ਪੜ੍ਹਾ? ਉਹਨੇ ਆਖਿਆ ਨਹੀਂ, ਮੁਸਲਿਮ ਪੜ੍ਹਾ? ਉਹਨੇ ਆਖਿਆ ਨਹੀਂ। ਮੈਂ ਕਿਹਾ ਪਰ ਕਿਹੜੀ ਕਿਤਾਬ? ਉਹਨੇ ਆਖਿਆ ਜਿਹੜੀ ਕਿਤਾਬ ਇਹਨਾਂ ਸਾਰੀਆਂ ਕਿਤਾਬਾਂ ਤੋਂ ਬੁਲੰਦੇ, ਉਹਦਾ ਨਾਂ ਹੈ ਕੁਰਾਨ। ਤੇ ਨਾਲੇ ਫਿਰ ਕੁਰਾਨ ਨੂੰ ਜਿਹੜਾ ਨਾ ਮੰਨੇ ਉਹ ਲਾਨਤੀ ਹੁੰਦਾ। ਗੱਲ ਸੁਣਾਉਣੀ ਹੈ ਤੇ ਕੁਰਾਨ ਚ ਸੁਣਾਓ। ਲੈ ਮੈਂ ਕਿਹਾ ਜੱਟ ਹੈ, ਰਾਜਾ ਹੈ, ਚੀਮਾ ਹੈ, ਚਿੱਠਾ ਹੈ, ਇੱਥੇ ਹੀ ਖਲੋ, ਮੈਂ ਤੈਨੂੰ ਸੁਣਾਉਣਾ ਚਾਹੁੰਦਾ। ਉਹ ਸਕਿਆ ਦਸ ਮੁਖਤਾਰ ਸ਼ਾਹ। ਮੈਂ ਕਿਹਾ ਐਲਾਨ ਕਰਕੇ ਪਿਆ ਨਾ ਕਿਬਲਾ ਸਲਾਮਤ ਹੋ। ਸਾਰੇ ਬੋਲੋ ਸਾਰੇ ਸੁਭਾਨ। ਤੇ ਇਹਨਾਂ ਗੱਲਾਂ ਨੂੰ ਜਿਹਨੇ ਵੱਲ ਕਰਕੇ ਤਸਕੀਨ ਸ਼ਾਹ ਜੀ ਮੰਨਿਆ ਵੱਲ ਕਰਕੇ, ਉਹਦਾ ਨਾਂ ਹੈ ਸਲਮਾਨ। ਜਿਹਨੇ ਵੱਲ ਕਰਕੇ ਮੰਨਿਆ ਉਹਦਾ ਨਾਂ ਹੈ ਸਲਮਾਨ ਫਾਰਸੀ, ਜਿਹਨੂੰ ਰਸੂਲ ਆਖਿਆ ਇਮਾਨ ਦੇ ਦਸ ਦਰਜੇ ਨੇ, ਸਲਮਾਨ ਦਸਾਂ ਤੇ ਫਾਇਦੇ, ਦਸ ਵਟਾ ਦਸ ਨੰਬਰ ਲੈਣ ਵਾਲਾ ਸਲਮਾਨ। ਪਾਕ ਰਸੂਲ ਨੰਬਰ ਹੀ ਦਸ ਰੱਖੇ ਨੇ ਅਤੇ ਦਸ ਵਟਾ ਦਸ ਲੈਣ ਵਾਲਾ ਸਲਮਾਨ ਹੈ। ਸਾਰੀ ਦੁਨੀਆ 'ਚ ਜੁੜਿਆ ਅਤੇ ਕਬਰ 'ਚ ਆਇਆ। ਫਰਿਸ਼ਤਿਆਂ ਪੁੱਛਿਆ ਬੜੇ ਮਾਣ ਵਿੱਚ, ਉਹਨੇ ਆਖਿਆ ਮੈਂ ਪੜ੍ਹਿਆ ਲਿਖਿਆ, ਮੇਰੇ ਕੋਲ ਡਿਗਰੀ ਹੈ। ਇਹ ਫਰਿਸ਼ਤੇ ਬੜੇ ਮਤਵਜੂ ਹੋਏ, ਡਿਗਰੀ ਖੌਫਜ਼ਦਾ ਹੋਏ ਵੀ ਡਿਗਰੀ ਵਾਲਾ ਬੰਦਾ। ਉਹਨੇ ਆਖਿਆ ਡਿਗਰੀ ਲਈ ਕਿੱਥੋਂ ਆ? ਅਤੇ ਨਾਲੇ ਇਹ ਦੱਸ ਕਿਹੜੇ ਸਕੂਲ ਪੜ੍ਹੇ ਹੈ? ਡਿਗਰੀ ਕਿੱਥੋਂ ਲਈ ਆ ਤੇ ਸਕੂਲ ਕਿਹੜੇ ਪੜ੍ਹੇ ਆ? ਸਲਮਾਨ ਆਈ ਡੇ ਕਹਿੰਦੇ ਕਿ ਬਲਾ ਸੁਬਹਾਨ ਭਲਾ। ਜ਼ਿੰਦਗੀਆਂ ਹੁਣ ਤੁਹਾਡੀਆਂ ਅੱਠ ਦਸ ਬੰਦੇ ਜੇ ਸ਼ਾਮਿਲ ਨਹੀਂ ਹੋਏ, ਚਾਹੁੰਦਾ ਉਹ ਵੀ ਸ਼ਾਮਿਲ ਹੋਣ। ਡੇ ਕੇ ਸਲਮਾਨ ਆਵਾਜ਼ ਦੇ ਕਹਿੰਦੇ ਕਿ ਬਲਾ ਆਦਾ ਯੋ ਗੱਲਾਂ ਕੈਂ ਭੈਣ ਦਾ ਕਤਲ ਬਿਲਾ ਹੋਵੇ ਸਦਕੇ ਜਾਵਾਂ। ਕਿਆ ਬਾਤ ਹੈ, ਭਰਾ ਦੀ ਮੌਤ ਦਾ ਭੈਣ ਸੁਣ ਲੈ, ਹੱਥਾਂ ਦੀ ਰੱਖੀ ਸ਼ਹਿ ਨਹੀਂ ਲੱਭਦੀ। ਸਦਕੇ ਜਾਵਾਂ। ਕਾਰ ਵਾਲੇ ਨੂੰ ਆਉਂਦੀ ਹੈ ਤੁਸੀਂ ਆਉਂਦੇ ਰਹੋ, ਮੈਂ ਜਾ ਰਹੀ ਹਾਂ। ਇੰਜ ਗਲੀ 'ਚੋਂ ਲੰਘਦਿਆਂ ਬਾਬਾ ਅਰਸ਼ਦ ਸ਼ਾਹ ਜੀ ਨੇ ਕਹਿ ਦਈਏ ਮਾਈਆਂ ਮੇਰੇ ਬੂਹੇ ਬੰਦ ਕਰ ਲਿਓ, ਮੇਰੇ ਪੇਕੇ ਵੇੜੇ 'ਚ ਲੋਟੀ ਪੈ ਗਈ ਆਏ। ਜਿਹੜੇ ਮੈਂ ਪੇਕੀ ਬਸਤੀ 'ਚ ਆਉਂਦੀ ਹੈ ਪਹਿਲਾਂ ਵੈਣ ਸ਼ਾਹ ਜੀ ਕਰਦੀ ਹੈ, ਤਸਕੀਨ ਸ਼ਾਹ ਬਾਦਸ਼ਾਹ ਪਹਿਲਾ ਮਹਿਣ ਆਦਰ ਸ਼ਾਹ ਜੀ ਕਰਦੀ ਹੈ। ਉਹ ਮੁਲਖਾ ਮੈਂ ਲੁੱਟੀ ਗਈ, ਸਵੇਰ ਦੀਆਂ ਗਈਆਂ ਬੀਬੀਆਂ ਇੱਕ ਦੂਜੇ ਨੂੰ ਸ਼ਾਹ ਜੀ ਆਉਂਦੀਆਂ ਨੇ, ਆਓ ਹੁਣ ਚੱਲੀਏ, ਹੁਣ ਮਰਨ ਵਾਲੇ ਦੀ ਭੈਣ ਆਈ ਜੇ। ਰੋਂਦੇ ਸਾਰੇ ਹੀ ਹੁੰਦੇ ਨੇ ਪਰ ਭੈਣ ਦਾ ਵਹਿਣ ਹੀ ਕੋਈ ਵੱਖਰਾ ਜਿਹਾ ਆਉਂਦਾ ਹੈ। ਇਹ ਗੱਲਾਂ ਇਸ ਵਾਸਤੇ ਸੁਣਾਈ ਦੀਆਂ ਨੇ ਲੋਕਾਂ ਨੂੰ ਸਮਝ ਆਵੇ,
ਅਸੀਂ ਚੱਲੇ ਨਹੀਂ ਜਿਹੜੇ ਰੋਲੇ ਹਾਂ। ਉਹ ਦਰਦ ਵਾਲੇ ਰੋਣ ਉਹਨੂੰ ਆਉਂਦਾ ਜਿੱਦਾਂ ਕੋਈ ਤਲਕ ਹੋਵੇ, ਲੋਟੀ ਪਈ ਹੈ ਰਸੂਲ ਦੇ ਵਿਹੜੇ 'ਚ ਅਤੇ ਰੋਣਾ ਉਹਨੇ ਵੀ ਜਿੱਦਾਂ ਤਲਕ ਕੋਈ ਰਸੂਲ ਨਾ। ਤੁਹਾਡੇ ਮੁਸ਼ਾਹਦੇ ਦੀ ਗੱਲ ਇੱਕ ਗੱਲ ਸੁਣਾ ਕੇ ਬੰਦ ਮੁਕੰਮਲ ਕਰਨਾ ਚਾਹੁੰਦਾ। ਉਸ ਵੇਲੇ ਦਰਦ ਵਾਲਿਓ ਜਨਾਜ਼ਾ ਪੜ੍ਹ ਕੇ ਲੋਕ ਦਫ਼ਨ ਕਰ ਛੱਡਦੇ ਨੇ, ਤੁਹਾਡੇ ਵੀ ਮੁਸ਼ਾਹਦੇ ਦੀ ਗੱਲ ਹੈ, ਬਜ਼ੁਰਗ ਬੈਠੇ ਹੋ ਟੁਰਦੀ ਕਦੀ ਫੂੜੀ 'ਤੇ ਕਦੀ ਕਬਰ 'ਤੇ, ਗੱਲ ਇੱਕ ਆਖਣ ਲੱਗਾ ਸਾਰੇ ਮਿਲ ਕੇ ਹਾਏ ਕਰਿਆ, ਟੁਰਦੀ ਕਦੀ ਫੂੜੀ 'ਤੇ ਕਦੀ ਕਬਰ 'ਤੇ, ਇਨਸਾਫ ਨਾਲ ਦੱਸੋ ਕਦੀ ਕਿਸੇ ਆਖਿਆ ਹੋਵੇ ਅਸੀਂ ਤੈਨੂੰ ਰੋਣ ਨਹੀਂ ਮਿਲਣਾ। ਲੋਕਾਂ ਦੇ ਧੀਏ ਤੇਰੇ ਭਰਾ ਦੇ ਵੱਡੇ ਅਰਮਾਨ, ਤੇਰਾ ਵੀ ਟੁਰ ਗਿਆ ਵੱਡੇ ਅਰਮਾਨ, ਸੋਮ ਦਾ ਖਤਮ ਦਵਾ ਕੇ ਹਰ ਕਿਸੇ ਦੇ ਅੱਗੇ ਖਲੋ ਕੇ ਆਦੀਏ ਮੇਰੇ ਭਰਾ ਦੇ ਦਸਵੇਂ 'ਚ ਆਵੇ, ਮੇਰੇ ਵੀਰ ਦੇ ਦਸਵੇਂ 'ਚ ਆ, ਦਸਵੇਂ ਦਾ ਖਤਮ ਦਵਾ ਕੇ ਦੂਰ ਨੇੜੇ ਦੇ ਲੋਕ ਟੁਰ ਜਾਂਦੇ ਨੇ। ਆਦਰ ਸ਼ਾਹ ਜੀ ਉਸ ਵੇਲੇ ਬੁਲਾ ਲੈਂਦੀ ਆ ਆਪਣੇ ਸ਼ੌਹਰ ਨੂੰ, ਆਉਂਦੀ ਇਹਨਾਂ ਬੱਚਿਆਂ ਨੂੰ ਲੈ ਜਾ ਧਿਆਨ ਨਾਲ ਸਕੂਲ ਘੱਲੀ, ਮੈਂ ਉਹਨਾਂ ਤੱਕ ਨਹੀਂ ਆਉਣਾ ਜਿੰਨਾ ਤੱਕ ਮੇਰੇ ਭਰਾ ਦਾ ਚਾਲੀਆ ਨਾ ਹੋ ਜਾਏ। ਉਹ ਭਾਵੇਂ ਸ਼ੀਆ ਅਤੇ ਭਾਵੇਂ ਸੁੰਨੀ ਬੈਠੇ ਹੋ, ਭਾਵੇਂ ਅਦਨਾ ਅਤੇ ਭਾਵੇਂ ਆਲਾ ਬੈਠੇ ਹੋ, ਭਾਵੇਂ ਗਰੀਬ ਅਤੇ ਭਾਵੇਂ ਮਸਕੀਨ ਬੈਠੇ ਹੋ, ਮੈਂ ਦਰਦ ਵਾਲੇ ਇੱਕ ਲਫ਼ਜ਼ ਆਖਣਾ ਚਾਹੁੰਦਾ, ਗਰੀਬ ਤਰੀਨ ਮਜ਼ਦੂਰ ਵੀ ਉਹਨਾਂ ਤੱਕ ਨਹੀਂ ਜਾਂਦੀ ਆ ਜਿੰਨਾ ਤੱਕ ਭਰਾ ਦਾ ਚਾਲੀਆ ਨਾ ਕਰ ਲਏ। ਕਿਹੜਾ ਜ਼ੁਲਮ ਸੀ ਹੁਸੈਨ ਦੀਆਂ ਪੈਰਾਂ ਦਾ, ਦਸ ਮਰਮ ਵਾਲੇ ਦਿਹਾੜੇ ਭਰਾ ਦੀ ਲਾਸ਼ ਕੋਲ ਖਲੋ ਕੇ ਆਉਂਦੀ ਹੋਏ ਵੀ ਸਾਡੇ ਹੱਥ ਵੱਜ ਗਏ ਨੀ, ਸਾਨੂੰ ਕੜੀਆਂ ਪੈ ਗਈਆਂ ਨੀ, ਜੇ ਜੀਂਦੀਆਂ ਆ ਗਈਆਂ ਤੇ ਤੇਰਾ ਚੇਲ ਮਹਾਕਰ, ਜੇ ਜੀਂਦੀਆਂ ਆ ਗਈਆਂ, ਜੇ ਜੀਂਦੀਆਂ ਆ ਗਈਆਂ ਤੇ ਤੇਰਾ ਚੇਲਮ ਆ ਕਰਦੀਆਂ। ਮਕਾਨੀ ਬਣ ਕੇ ਆਇਓ ਸਜਦਾਂ ਦੇ ਦਰਬਾਰ ਵਿੱਚ, ਤੇ ਮਕਾਨ ਅੱਜ ਇੰਜ ਦੇਣੀ ਹੈ ਪੂਰੀ ਬਸਤੀ ਨੂੰ ਪਤਾ ਲੱਗੇ ਸਜਦਾਂ ਦਾ ਚੁੱਕਦੀਆ ਹੋ ਗਿਆ। ਸੈਯਦਾਂ ਹੱਥ ਜੋੜ ਕੇ ਇੱਕ ਗੱਲ ਕਰਨ ਲੱਗਾ, ਹੋਰ ਮਜਲਿਸ ਭਾਵੇਂ ਸੁਣਿਓ ਭਾਵੇਂ ਨਾ ਸੁਣਿਓ, ਚੇਲਮ ਦੀ ਸ਼ਾਹ ਜੀ ਜ਼ਰੂਰ ਸੁਣੇ, ਕਿਉਂਕਿ ਅਲੀ ਦੀ ਧੀ ਦੀ ਬੜੀ ਅਸਰਤ ਸਹੀ। ਆਦਾ ਯੋ ਗੱਲ ਇਮਰਾਨ ਦੀ ਪੋਤਰੀ ਨੂੰ ਜਾਫਰ ਦੀ, ਤੇ ਵੱਲੀ ਵਤਨ ਤੇ ਨਸਲ ਮੁਕਾ, ਸਦਕੇ ਜਾਵਾਂ ਵੱਲੀ ਵਤਨ ਤੇ ਨਸਲ ਮੁਕਾ ਕੇ, ਹਾਈ ਭੈਣ 18 ਵੀਰਾਂ ਦੇ ਵੱਲੀ ਮਾਣ ਸੁਗਰਾਂ ਨੂੰ ਗੱਲ ਲਾ ਕੇ, ਕਿਹੜੀ ਗੱਲ ਬੀਬੀਆ ਦੀ ਏ, ਤੇਰਾ ਆ ਬਦਵੀਰ ਬਚਾ ਲੈ ਆਇਆ ਸਾਰੇ ਆਪਣੇ ਵੀਰ, ਮੈਂ ਲੱਖ ਲੱਖ ਵਾਰੀ ਵੱਲ ਵੱਲ ਬਣਦਾ ਤੇ ਤੂੰ ਸੁਣਵੋ ਮੌਲਾਈ ਰੱਬ ਤੈਨੂੰ ਯਾਰ ਖਿਲਾਵੇ ਜਿੱਥੇ ਜ਼ੈਨਬ ਟੁਰਦੀ, ਤੇ ਮਾਣ ਨਸਲ ਮੁਕਾ ਕੇ, ਹਾਈ ਭੈਣ 18 ਵੀਰਾਂ ਦੇ ਭਲੇ ਪੈ ਕੇ ਮਾਣ ਮੁਕਾ, ਆਵਾਜ਼ਾਂ ਦਾ ਜੱਡਾ ਲੁਗੜੇ ਗਰਾਂ ਵਿੱਚ ਆਣ ਖਲਦੀ, ਕਰੋੜ ਵਾਰੀ ਆਖਾਂ ਮੈਂ, ਹਜ਼ਾਰ ਵਾਰੀ ਆਖਾਂ ਆਵਾਜ਼ਾਂ ਦਾ ਜੱਡਾ ਲੁਗੜੇ, ਸਦਕੇ ਜਾਵਾਂ ਜੱਡਾ ਲੁਗੜੇ ਗਰਾਂ ਵਿੱਚ ਆਣ ਖਲੋਦੀ,
ਤੇ ਆਖੇ ਸੁਗਰਾ ਨੂੰ ਗੱਲ ਲਾ ਕੇ ਤੇਰਾ ਆਪਦ ਵੀਰ ਬਚਾ ਲੈ ਆਇਆ ਸਾਰੇ ਆਪਣੇ ਵੀਰ ਹੱਥ ਬੰਨੀ ਖੜੋ ਤਾਂ ਆਖਰੀ ਬੰਦੇ ਤੱਕ ਹਰ ਬੰਦਾ ਸੈਯਦ ਦੇ ਹੱਥਾਂ ਨੂੰ ਵੇਖੇ ਇਨਸਾਫ ਨਾਲ ਦੱਸੋ ਬੀਬੀ ਪੁੱਛਿਆ ਤੇ ਹੋਵੇ ਤਾਂ ਵੀ ਮੇਰਾ ਅਕਬਰ ਨਹੀਂ ਆਇਆ ਜਿਹੜੇ ਨੌਜਵਾਨ ਮਜਲਿਸ ਵਿੱਚ ਬੈਠੇ ਅਰਸ਼ਾ ਦੀ ਬੀਬੀ ਪੁੱਛਿਆ ਤੇ ਹੋਵੇ ਤਾਂ ਮੇਰਾ ਅਕਬਰ ਨਹੀਂ ਆਇਆ ਉਸ ਵੇਲੇ ਬੀਬੀ ਆਵਾਜ਼ ਦੇ ਕੇ ਆਦੀ ਹੈ ਉਹਦੀ ਚੜ੍ਹਦੀ ਜਨ ਨੂੰ ਲੁੱਟ ਪੈ ਗਏ ਆਏ ਜਿੰਨਾ ਰੋ ਸਕਦੇ ਉਤਨਾ ਰੋ ਅੱਲਾ ਜਾਣੇ ਆਈਂਦਾ ਸਾਲ ਯਾਰ ਸਫ਼ਰ ਨੂੰ ਹੋਵੇ ਕੋਈ ਨਾ ਹੋਵੇ ਆਵਾਜ਼ ਆਉਂਦਾ ਉਹਦੀ ਚੜ੍ਹਦੀ ਜੀ ਕਰੋ ਆਵਾਜ਼ ਆਉਂਦਾ ਉਹਦੀ ਚੜ੍ਹਦੀ ਜਨ ਨੂੰ ਲੁੱਟ ਪੈ ਗਈ ਤੇ ਬਹੁ ਉਹ ਪਰੇ ਜ਼ੁਲਮ ਤੇ ਨੇ ਉਹਦੇ ਸਾਰੇ ਜਾਨੀ ਸਹਰਾ ਦੇ ਵਿੱਚ ਮਸਲਾਂ ਦੇ ਮਹਾਰੇ ਸਾਰੇ ਰੋ ਪਿਓ ਜ਼ਰੂਰਤ ਹੀ ਨਹੀਂ ਅੱਗੋਂ ਪੜ੍ਹਾਂ ਇੱਥੇ ਹੀ ਸਲਾਮ ਕਰਨਾ ਚਾਹੁੰਦਾ ਲੇਕਿਨ ਦਿਲ ਕਰਦਾ ਤੁਹਾਨੂੰ ਰੋਂਦੀਆਂ ਵੇਖ ਕੇ ਮੈਂ ਕਰੋ ਮੈਂ ਫਿਰ ਪੜ੍ਹ ਦਿੰਦਾ ਆਵਾਜ਼ ਆਉਂਦਾ ਉਹਦੀ ਚੜ੍ਹਦੀ ਉਹਦੀ ਚੜ੍ਹਦੀ ਜਨ ਨੂੰ ਲੁੱਟ ਪੈ ਗਈ ਬੀਬੀ ਆਦੀ ਹੈ ਉਹਦੀ ਚੜ੍ਹਦੀ ਜਨ ਨੂੰ ਲੁੱਟ ਪੈ ਗਈ ਤੇ ਪਾਉ ਉਹ ਪ੍ਰੇਮ ਤੇ ਨੇ ਉਹਦੇ ਸਾਰੇ ਜਾਨੀ ਸਹਰਾ ਦੇ ਜਮਾ ਛੱਲਾ ਦੇ ਮਾਰੇ ਜਿਹੜੇ ਮੈਂ ਆਖਰੀ ਆਖਣਾ ਤੇ ਫਿਰ ਆਖਰੀ ਆਉਣਾ ਸ਼ਾਹ ਜੀ ਮੈਂ ਆਖਰੀ ਲਫ਼ਜ਼ ਆਖਣ ਲੱਗਾ ਸਿਰਫ ਵੀ ਸਾਰਿਆਂ ਬੱਚਿਆਂ ਨੂੰ ਰੋਂਦਿਆਂ ਵੇਖ ਕੇ ਨਾ ਸਾਰਿਆਂ ਦੀ ਅੱਖਾਂ ਤਾਰ ਵੇਖ ਕੇ ਏਡੀ ਸੋਹਣੀ ਮਕਾਨ ਵੇਖ ਕੇ ਏਡੀ ਸੋਹਣੀ ਹਾਏ ਵੇਖ ਕੇ ਦਿਲ ਕਰਦਾ ਮੈਂ ਇੱਕ ਦੁਆ ਮੰਗਾਂ ਮੈਂ ਆਦਾ ਸੇਰੇ ਬੰਦੇ ਖਾਰੇ ਚੜ੍ਹਦੇ ਰੇ ਸ਼ਾਲਾ ਪੁੱਤਰ ਲਾ ਮਰਨ ਗਈ ਕਹੀ ਰੇ ਘੱਟ ਜੀਵਨ ਹੋਵੇ ਮੱਗੀ ਮਜਲਸ ਨਾ ਪੜ੍ਹ ਸਕਦਾ ਨਾ ਤੂੰ ਸੁਣ ਸਕਦਾ ਮਿੰਟ ਮੇਰੇ ਸਿਰਫ ਢਾਈ ਰਹਿ ਗਏ ਜਿਹੜਾ ਮੈਨੂੰ ਪੁੱਤਰ ਨੇ ਟਾਈਮ ਦਿੱਤਾ ਸੀ ਉਹਨਾਂ ਢਾਈਆਂ ਮਿੰਟਾਂ 'ਚ ਮੈਂ ਇੱਕ ਸ਼ੇਰ ਆਖ ਕੇ ਬਸ ਇੰਨਾ ਹੀ ਆਨਾ ਨਾਨੇ ਦੇ ਰੋਦੇ 'ਤੇ ਪਹੁੰਚ ਗਈ ਜੇ ਜੁਮਲਾ ਸੁਣੋ ਅਗਲਾ ਅਤੇ ਆਖਰੀ ਬੰਦੇ ਤੱਕ ਸ਼ੱਕ ਜ਼ੁਬਾਨ ਹਾਏ ਦੀ ਬਾਤ ਹੋਣੀ ਚਾਹੀਦੀ ਹੈ ਬੀਬੀਆਂ ਦੀ ਤੇਰਾ ਸਭ ਕੁਝ ਬਚਾ ਆਈਆਂ ਸ਼ਾਬਾਸ਼ ਬਈ ਆਪਣਾ ਸਭ ਕੁਝ ਲੁਟਾ ਗਿਆ ਉਸ ਵੇਲੇ ਬੀਬੀ ਨੇ ਦੋਵੇਂ ਨਾਨੇ ਦੇ ਰੋਦੇ 'ਤੇ ਹੱਥ ਰੱਖੇ ਹੱਥ ਰੱਖ ਕੇ ਰੋ ਰੋ ਕੇ ਬੀਬੀਆਂ ਦੀ ਕਿਬਲਾ ਕਬਰ ਕੰਬੀ ਹੈ ਸ਼ਾਹ ਜੀ ਆਵਾਜ਼ ਆਉਂਦਾ ਮੇਰੀ ਪੁੱਤਰਾਂ ਤੂੰ ਵੱਜ ਬਚੜੀ ਮੈਂ ਤੇਰਾ ਮਸ਼ਕੂਰ ਹਾਂ ਅੱਜ ਅੱਲਾਹ ਦੀ ਤੋਹੀਦ ਬਚਾਈ ਹਾਂ ਮੇਰੀ ਰਸਾਲਤ ਬਚਾਈ ਹਾਂ ਕਲਮਾ ਮੁਸਲਮਾਨ ਦਾ ਬਚਾਇਆ ਹੀ ਅੱਜ ਅੱਲਾਹ ਅਕਬਰ ਆਵਾਜ਼ ਆਉਣਾ ਹੈ ਤੇ ਤੇਰੇ ਸਦਕੇ ਬੜੀ ਮਿਹਨਤ ਕੀਤੀ ਆ ਮੇਰੀ ਪੁੱਤਰਾਂ ਤੋਂ ਵੱਧ ਬਚੜੀ ਲੇਕਿਨ ਦੱਸ ਨਸਲ ਕਿਵੇਂ ਬਚਾਈ ਆ ਉਸ ਵੇਲੇ ਔਖਿਆਂ ਰੋ ਕੇ ਬੀਬੀ ਆਦੀ ਨਾਨਾ ਸਰ ਚਾਹ ਤੇ ਮੇਰੇ ਵੱਲ ਵੇਖ ਰੋ ਰੋ ਕੇ ਬੀਬੀ ਆਦੀ ਕਿਬਲਾ